ਅਸੀਂ ਹਰ ਸਾਲ ਸਮੂਹ ਮਾਵਾਂ ਨੂੰ ਸਤਿਕਾਰ ਦੇਣ ਲਈ ਮਦਰਸ ਡੇ ਮਨਾਉਂਦੇ ਹਾਂ। ਮਾਂ, ਮੰਮੀ, ਅੰਮੀ, ਮਾਤਾ ਜੀ, ਮੋਮ, ਨਾਮ ਚਾਹੇ ਕਿੰਨੇ ਵੀ ਹੋਣ, ਪਰ ਸਾਰੇ ਨਾਵਾਂ ਵਿੱਚ ਛੁਪਿਆ ਪਿਆਰ ਇੱਕ ਹੀ ਹੈ। ਮਾਂ ਦੇ ਆਂਚਲ ਵਿੱਚ 100% ਮਮਤਾ ਹੀ ਮਮਤਾ ਹੈ। ਸਾਡੀ ਕੋਈ ਵੀ ਪਰੇਸ਼ਾਨੀ ਉਸ ਤੋਂ ਛੁਪੀ ਨਹੀਂ ਰਹਿੰਦੀ, ਪਰ ਪਤਾ ਨਹੀਂ ਉਹ ਕਿਵੇਂ ਸਾਡੇ ਦੱਸਣ ਤੋਂ ਬਿਨਾਂ ਹੀ ਸਭ ਕੁਝ ਜਾਣ ਜਾਂਦੀ ਹੈ। ਮਾਂ ਦਾ ਨਾਂ ਲੈਂਦਿਆਂ ਹੀ ਅੱਖਾਂ ਵਿੱਚ ਵੱਖਰੀ ਹੀ ਚਮਕ ਆ ਜਾਂਦੀ ਹੈ। ਸੱਚਮੁੱਚ ਹੀ ਮਾਂ ਪਰਮਾਤਮਾ ਦਾ ਦੂਜਾ ਰੂਪ ਹੈ। ਮਾਂ ਦੇ ਮਹੱਤਵ ਨੂੰ ਸਮਝਦੇ ਹੋਏ ਸਰਕਾਰੀ ਐਲੀਮੈਂਟਰੀ ਸਕੂਲ ਮੀਰਾਂਕੋਟ ਕਲਾਂ ਵਿਖੇ ਵਿਸ਼ਵ ਮਾਤਾ ਦਿਵਸ ਮੌਕੇ ਸਮੂਹ ਵਿਦਿਆਰਥੀਆਂ ਦੀਆਂ ਮਾਵਾਂ ਦੇ ਸੰਗ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਤੇ ਉਹਨਾਂ ਕੋਲੋਂ ਕਵਿਤਾ, ਗੀਤ, ਘੋੜੀਆਂ, ਸੁਹਾਗ ਆਦਿ ਸੁਣੇ ਗਏ ਅਤੇ ਸੂਈ ਵਿੱਚ ਧਾਗਾ ਪਾਉਣਾ, ਗੁਬਾਰੇ ਫਲਾਉਣਾ, ਗਿੱਧਾ ਆਦਿ ਗਤੀਵਿਧੀਆਂ ਕਰਵਾਈਆਂ ਗਈਆਂ। ਇਸ ਸਾਲ ਦਾ ਮਾਂ ਦਿਵਸ ਪੰਛੀ ਬਚਾਓ, ਫਰਜ਼ ਨਿਭਾਓ ਦੇ ਸੁਨੇਹੇ ਦੇਣ ਦੇ ਤਹਿਤ ਸਮਰਪਿਤ ਕੀਤਾ ਗਿਆ। ਪੰਛੀਆਂ ਲਈ ਪਾਣੀ ਰੱਖਣ ਦੇ ਲਈ ਬੱਚਿਆਂ ਦੇ ਨਾਲ ਮਾਵਾਂ ਨੂੰ ਪ੍ਰੇਰਿਤ ਕਰਨ ਦੇ ਲਈ ਮਿੱਟੀ ਦੇ ਕਟੋਰੇ ਦਿੱਤੇ ਗਏ। ਆਓ ਇਸ ਨੂੰ ਹਰ ਇੱਕ ਸਰਕਾਰੀ ਸਕੂਲ ਲਈ ਮੁਹਿੰਮ ਬਣਾਈਏ ਅਤੇ ਕੁਦਰਤ, ਪਾਣੀ, ਪੰਛੀ, ਰੁੱਖ ਅਤੇ ਧਰਤੀ ਮਾਂ ਨੂੰ ਬਚਾਉਣ ਦਾ ਸੁਨੇਹਾ ਸਾਰਿਆਂ ਨੂੰ ਦਈਏ। ਕਰਦੀਆਂ ਗੱਲੜੀਆਂ